ਚਾਹ ਆ ਤਾਂ ਗੱਪੇ ਆ ਜੀ ਸਾਡੇ ਰੂਕ ਰੂਕਾ ਦੇ ਕਰ ਇੱਕ ਮਿੰਟ ਕੱਲ ਯਾਰ ਮੈਂ ਇੱਕ ਜੰਗਾ ਗਿਆ ਹਾਂ ਉਹਨੂੰ ਯਾਦ ਨਹੀਂ ਆ ਰਿਹਾ ਭਾਈ ਰਾਣਾ ਭਾਂਡੇ ਮਾਜਦੇ ਹੋਏ ਮੈਂ ਸਾਰੇ ਕਰਨੇ ਆਂਦੇ ਚੰਨੀ ਦੀ ਤਰ੍ਹਾਂ ਸਾਗਰ ਭਾਈ ਨੇ ਕੰਚ ਨੂੰ ਅੱਗ ਲਾਤੀ ਦੇਖ ਸਕਦੇ ਸਾਗਰ ਭਾਈ ਦੇ ਕਾਰਨ ਸਾਨੇ ਪੰਪ ਨਾ ਦੇ ਮੈਂ ਮੈਗੀ ਬਿਨਾਂ ਕਰੇ ਬਣਾ ਦੇ ਦੇ चल थोड़ा सारे दा मेरे हिसाब नाल तुसी सारे ठीक होवोगे अज फिर थोड़ा स्वागत एक होर नवें ब्लॉग विच अज कुछ पता है नहीं कि किस चीज़ पर ब्लॉग बनाऊंगे वैसे असी सोच रहे खेतों में चले कि असी ब्लॉग बनाऊंगे अज कुछ बनाऊंगे खेतों में खाने पीने का समान काकू कबड्डूंगे ठीक है जी नाल है अपने तुहानू पता कौन गुलशन पीर जी गुलशन ठाकुर उही नाल है ते हुण असी जाऊंगे खेतों में कुछ बनाने की पहला देखदे क्या बनाईए लकड़ी लुकड़ियां चुगीए इकट्ठी नहीं करनी चुगनियां है पत्ती पाथी पुतियाँ लेके जाऊंगे समान समून पा ला मैं हो गया पल्ली तैयार जोड़ा एक काम फिक्स है कख बढ़ने चलो मैं हूँ होर समान समून देखता गुलशन वीर जी खड़े बाहर फोन आ रहा था बाहर देख दे क्या पूछ दे क्या बनाइए सू दस दे असी ले लिया समान गुलशन वीर जी अपने नाल क्या क्या बना फिर अच्छे क्या प्लानिंग हुई क्या बना अच्छ असी बनानी है चाह देसी गुड़ की चाह देसी गुड़ की चाह आ तो गप्पे है जी मिनट गुलशन वीर जी कहते गड्डी सीखनी मेरे पास गड्डी होनी है चलो कोई असी लकड़ियां बढ़न लगे अपने सागर राणा जी हरी दे दाद दे नाल अपना देसियां नूं आंदा होर कुछ नहीं है जगाड़े लाने आंदे है जगाड़ कल यार मैं एक जगह गया हाँ उन्हें याद नहीं आ रहा किथे गया था मैं पता नहीं कितने गया था बाद में दसूंगा याद करके देखो कितनी मेहनत करनी पड़ी मैगी खाने वास्ते सागर भाई राणा भांडे मांजते हुए काम सारे करने आंदे चन्नी दी तरह सागर भाई ने कंच नूं अग लाती देख सकदे सागर भाई दे कारस्ताने पंप ना दे मैं मैगी बिना अग ते बना देनी दे दे गगेसा बल दी पत्त बावी ना लग जवे तेरी पिंके टूट गई इन्ने नूं डबन ये थागा गिल्ला लफाफा ला के देख गिल्ला लफाफा नहीं है गिल्ला कित्थे सब चलता है यहां पे हरी दा कहना अरे तू ला ना सब चलेगा ताग ਇੱਕ ਜਗ੍ਹਾ ਜਿਹੜਾ ਪਿੱਛੇ ਤੇ ਲਫਾ ਪਿਆ ਵੀ ਸਾਰੀ ਆ ਵੀ ਸਾਰਾ ਆ ਕਿੱਲਾ ਪਿਆ ਹਰੀ ਦਾ ਕਹਿਣਾ ਇਹ ਹੈ ਤੂੰ ਲਾ ਨਾ ਸਭ ਚਲੇਗਾ ਸਭ ਸਭ ਚਲੇਗਾ ਇਸੀ ਕਿਚਨ ਦਿਖਾਉਂਦੇ ਰੁਕੋ ਬੈਕ ਕੈਮਰਾ ਕਰਦਾ ਆ ਸਾਡੀ ਸੈਲਫ ਆ ਸਾਡਾ ਭਾਂਡਾ ਰੱਖਣ ਵਾਲਾ ਸਟੈਂਡ ਆ ਸਾਡੀ ਕੜਾਹੀ ਲੁਕੀ ਵੀ ਦੇਖ ਲਓ ਤੇ ਮੋਸਟ ਫੇਵਰੇਟ ਸਾਡਾ ਇਹ ਚੁੱਲ੍ਹਾ ਆ ਦੇਖੋ ਜੀ देख लो आ छोटी साड़ी रसोई है सफाई बारे कोई कमेंट ना करो हाइपोक्लोराइड का डेली पोचा लगता उरे देख लो ना सागर भाई लकड़ी तोड़ दे भी आ गया सी साड़ा चूल्हा भी बंद हो गया था बट सागर राणा जी कहते कोशिश करनी तो करनी है मैगी खानी तो खानी ही है सागर राणा जी शस्त्र दिखा दो अपना ਸਸਤਰ ਨੇ ਅੱਖਾਂ ਕਰਤੀਆਂ ਖਰਾਬ ਹੋ ਜਾਂਦੀ ਅੱਗ ਬਲ ਚੁੱਕੀ ਹੈ ਸਾਗਰ ਰਾਣਾ ਜੀ ਹੋਰ ਨਾ ਮਾਰ ਹਵਾ ਹਵਾ ਮੈਂ ਪਤਾ ਕਿਆ ਹੁੰਦਾ ਪੈਟਰੋਲ ਪਿਆਜ ਦੇਖ ਲੈ ਕਹਿੰਦੇ ਸਾਗਰ ਰਾਣਾ ਜੀ ਆ ਜਿਹੜਾ ਪਿਆਜ ਦਾ ਉੱਪਰਲਾ ਕੱਟਾ ਇਹਨੂੰ ਕੀ ਕਹਿੰਦੇ ਸ਼ਾਇਦ ਸਪ੍ਰਿੰਗ ਓਨੀਅਨ ਕਹਿੰਦੇ ਜੀ ਸਪ੍ਰਿੰਗ ਓਨੀਅਨ ਸਾਗਰ ਬਾਈ ਦੀ ਇੰਗਲਿਸ਼ ਬਹੁਤ ਹਾਰਡ ਹੈ ਨਾ ਸਾਗਰ ਬਹੁਤ ਔਖੀ ਹੈ ਆਪਣੇ ਤਾਂ ਦੇਸੀ ਕਹਿ ਦਿੰਦੇ ਜੰਮਿਆ ਵਾ ਪਿਆਜ ਹੈ ਪੂੰਖਾ ਪੂੰਖਾ दस दमा सागर भाई होटल मैनेजमेंट का भी कोर्स कर रहे छे फेज तो सागर होटल ताजमा से भी ऑफर आया बट सागर भाई ने रिजेक्ट करता वो बार बार फोन करी जा रहे सागर इन्ना तंग कर रहे ना होटल ताज वाले बस रहन दो बख्श दो अगले जब नहीं मानने अगले का देख सकते आस पास का मौसम देखो तुसी बड़ा वधिया चारे पासे हरियाली हवा वधिया चल रही बिल्कुल थोड़ी नमी हैगी है मौसम च
ਨਮੀ ਕੀ ਹੁੰਦੀ ਹੈ? ਨਮੀ ਨਮੀ ਕੀ ਹੁੰਦੀ ਹੈ ਕਮੈਂਟ ਕਰਕੇ ਦੱਸਿਓ ਸਾਗਰ ਨੂੰ। ਸਾਗ ਨੂੰ ਕਮੈਂਟ ਕਰਕੇ ਦੱਸਿਓ ਨਮੀ ਕੀ ਹੁੰਦੀ ਹੈ। ਗਾਲਾਂ ਵੀ ਨਾ ਕੱਢਿਓ। ਚਾਹੀਦੀ ਹੈ ਸਾਗਰ, ਕੁਛ ਤਾਂ ਕਰੂੰਗੇ ਜੀ, ਜਾਂ ਤਾਂ ਗਾਲਾਂ ਹੀ ਕੱਢੂੰਗੇ। ਕਮੈਂਟ ਚਾਹੀਦੇ ਬਾਅਦ। ਸਾਗਰ ਬਾਈ ਹੁਣ ਕਿਆ ਪਾਣ ਲੱਗੇ ਤੁਸੀਂ? ਲੱਗੇ ਪਿਆਜ਼ ਪਾਣ, ਆਪਾਂ ਦੂਸਰੀ ਬਣਾ ਰਹੇ ਆ ਸੂਪ ਜੇ ਵਾਲੀ ਮੈਗੀ ਨਾ। ਇਨਗਰੀਡੈਂਟ ਆਪਾਂ ਦੂਸਰੀ ਬਣਾ ਰਹੇ ਵੀ ਤਾਂ ਤੜਕਾ ਤੁੜਕਾ ਲਾ ਕੇ ਬਣਾਉਂਦੇ ਅੱਧੇ ਜਿਹੜੇ, ਉਹ ਨਹੀਂ ਬਣਾਉਣੀ ਆਪਾਂ ਨੇ ਤੜਕੇ ਵਾਲੀ ਨਹੀਂ ਬਣਾਉਣੀ ਸਾਗਰ ਬਾਈ। ਹੈਲਥ ਕੌਨਸ਼ੀਅਸ ਬੰਦਾ ਹੈ ਸਾਗਰ ਬਾਈ, ਨਾਲੇ ਮੇਰੀ ਹੈਲਥ ਦਾ ਧਿਆਨ ਰੱਖਦਾ ਸਾਗਰ ਰਾਣਾ ਜੀ। ਆਪਣਾ ਆ ਗਿਆ ਟਮਾਟਰ, ਚੋਪਿੰਗ ਬੋਰਡ ਤਾਂ ਹੈ ਨਹੀਂ ਆਪਣੇ, ਇਸ ਕਰਕੇ ਤਿੰਨ ਦੋ। ਚਾਕੂ ਦਿਖਾ ਦੇ ਸਾਗਰ ਰਾਣਾ ਆਪਣਾ। ਪਿਆਜ਼ ਕੱਟ ਨਹੀਂ, ਸੋਰੀ ਟਮਾਟਰ ਕੱਟਣੇ ਦਾ ਤਰੀਕਾ ਦੱਸੋ, ਦੇਖੋ ਤੁਸੀਂ। ਸਾਡੇ ਕੈਮਰਾਮੈਨ ਗੁਲਸ਼ਨ ਵੀਰ ਜੀ ਅਤੇ ਵਲੋਗਰ ਵੀ, ਆਪਾਂ ਲੱਗੇ ਵੀ ਅੱਜ ਚੁੱਲ੍ਹੇ ਪਾ ਅੱਖਾਂ ਫਟਵਾਉਣ ਧੂੰਏ ਨਾਲ। ਆਹ ਦੇਖੋ ਚੁੱਲ੍ਹੇ ਨੇ ਅੱਖਾਂ ਦਾ ਨਾਸ ਮਾਰ ਪਿਆ, ਬੋਲ ਵੀ ਨਹੀਂ ਹੋ ਰਿਹਾ। ਤੁਸੀਂ ਦੇਖੋ ਗੁਲਸ਼ਨ ਵੀਰ ਜੀ ਬਣਾ ਰਹੇ ਮੈਗੀ, ਮੈਂ ਥੋੜ੍ਹੀ ਜਿਹੀ ਰਹਿ ਗਈ ਮੈਗੀ ਮੁਗੀ ਪਾ ਤੀ, ਮਸਾਲਾ ਪਾ ਦਈਏ। ਗੁਲਸ਼ਨ ਵੀਰ ਜੀ ਪੱਲੀ ਸੈੱਟ ਕਰਕੇ ਆਏ, ਵਿਗਾੜ ਸਾਰੇ ਪਏ ਸਾਡੇ ਕੋਲ। ਮੀਂਹ ਪੈ ਗਿਆ ਤਾਂ ਕੰਮ ਸਾਡਾ ਰੁਕ ਗਿਆ ਤਾ, ਪਰ ਕਹਿੰਦੇ ਨਾ ਕੋਸ਼ਿਸ਼ ਕਰਨ ਵਾਲੋ ਕੀ ਕਭੀ ਹਾਰ ਨਹੀਂ ਹੋਤੀ ਹੈ ਕਿ ਨਹੀਂ ਸਾਗਰ ਰਾਣਾ ਜੀ? ਦੇਖੋ ਮਸਾਲੇ। ਓ ਇੱਕ ਮਿੰਟ ਇੱਕ ਮਿੰਟ, ਪੂਰੀ ਹੈ ਨਾ ਰਬੜ ਰੁਬੜ ਮਾਰ ਕੇ ਹਿਸਾਬ ਕਿਤਾਬ ਨਾਲ ਕੀ। ਸਾਗਰ ਬਈ ਆ ਕਿਹੜਾ ਮਸਾਲਾ ਮਿਕਸ ਹੈ ਸਾਰੇ? ਕਿਹੜਾ ਕਿਹੜਾ ਦੱਸੋ ਸਾਗਰ ਬਈ। ਮਿਰਚ, ਹਲਦੀ, ਗਰਮ ਮਸਾਲਾ, ਮਿਰਚ ਟੇਸਟ ਅਨੁਸਾਰ, ਜਾਇਕਾ ਟੇਸਟ ਅਨੁਸਾਰ। ਦੇਖੋ ਸਾਗਰ ਬਈ ਘਰ ਤੇ ਮਸਾਲੇ ਵਗੈਰਾ ਮਿਕਸ ਕਰਕੇ ਲੈ ਕੇ ਆਏ ਵੇ। ਇਹਦੇ ਮੈਂ ਅਫਗਾਨ ਦੀ ਹਲਦੀ, ਹੋਰ ਕਿਆ ਸਾਗਰ, ਕਸ਼ਮੀਰ ਦੀ ਮਿਰਚ, ਗੁਜਰਾਤ ਦਾ ਧਨੀਆ, ਧਨੀਆ ਹੋਰ ਗੁਜਰਾਤ ਦਾ ਧਨੀਆ। ਕਈ ਸਟੇਟਾਂ ਦੇ ਲੈ ਕੇ ਆਇਆ ਨਾ ਤੂੰ, ਕਈ ਇੰਟਰਨੈਸ਼ਨਲ ਮਸਾਲਾ ਨਾ ਪੰਜਾਬ ਦੇ ਬੰਦੇ ਜਿਹੜੇ ਬਣਾ ਰਹੇ। ਗੁਲਸ਼ਨ ਵੀਰ ਜੀ ਇੰਨੀ ਵੀ ਗੱਪ ਨਹੀਂ ਮਾਰਨੀ ਆਪਾਂ ਨੇ ਬਰੋਗ ਸਾਗਰ, ਤਾਂ ਮੈਨੂੰ ਮਸਾਲਾ ਤਾਂ ਚੈੱਕ ਕਰਾਏ ਨਹੀਂ ਯਾਰ, ਵਧੀਆ ਹੁੰਦਾ ਸਾਗਰ। ਉਹਨੇ ਇੱਕ ਗੈਂ ਰੱਖੀ ਵੀ ਸਾਗਰ, ਗੈਂ ਦਾ ਨਾਮ ਕਿਆ ਹੈ? ਮੀਨੋ ਮੀਨੋ ਮੀਨੋ। ਤੁਸੀਂ ਦੇਖ ਸਕਦੇ ਮੈਗੀ ਪਾ ਗਿਆ ਕਲਰ, ਦੇਖੋ ਕਲਰ, ਦੇਖ ਲਓ ਕਲਰ ਚੈੱਕ ਕਰੋ। ਇਹੀ ਨਹੀਂ ਸਾਗਰ ਬਾਈ ਨੂੰ ਸਾਰੇ ਅਪਰੋਚ ਕਰ ਰਹੇ, ਤਾਜ ਤੂਜ ਵਾਲੇ ਪੂਰਾ ਆ ਰਿਹਾ, ਸੇਕ ਪੂਰਾ ਆ ਰਿਹਾ, ਪਾਣੀ ਪਾਣਾ ਪੈਣਾ ਲੱਗੇ, ਚੀਨੀ ਪਾ ਦਿੱਤੀ ਸਾਗਰ ਨੇ। ਹਾਂਜੀ ਸਾਗਰ ਟੇਸਟ ਕੈਂਡ ਬਣੀਆ, ਨੂਣ ਵੀ ਠੀਕ ਹੈ, ਹੁਣ ਟੇਸਟ ਲੈ ਕੇ ਠੀਕ ਹੈ, ਜ਼ਬਰਦਸਤ ਫਿਰ ਠੀਕ ਹੈ। ਚਲੋ ਹੁਣ ਖਾ ਕੇ ਦੱਸ ਦਿਓ ਤੁਹਾਨੂੰ ਅੱਗੇ। ਆਹਾ ਸਾਗਰ ਦੇ ਘਰ ਕਿੰਨੀ ਖਤਰਨਾਕ ਮਾਰੀ। ਆ ਲਓ ਜੀ ਆਪਣੀ ਚਾਹ ਹੋ ਗਈ ਤਿਆਰ, ਲਓ ਜੀ ਮੈਗੀ ਖਾ ਕੇ ਢਿੱਡ ਗਿਆ ਰੱਜ, ਆਪਣੀ ਅੱਧੇ ਵਾਲੀ ਚਾਹ, ਅੱਧੇ ਵਾਲੀ ਚਾਹ ਪਾਉਣ ਲੱਗੇ ਯੁੱਧਵੀਰ ਬਾਈ। ਯੁੱਧਵੀਰ ਬਾਈ ਚੁੱਲ੍ਹੇ ਪਈ ਰੱਖ ਦੇ, ਬਾਕੀ ਚਾਹ ਸਾਰੀ ਪੀ ਕੇ ਜਾਣੀ ਆਪਾਂ ਨੇ। ਚਾਹ ਪੀ ਕੇ ਆਨੰਦ ਜਿਹੀ ਆ ਗਿਆ, ਆ ਲੋ ਗੁਲਸ਼ਨ ਵੀਰ ਜੀ ਹਲੇ ਤਾਂ ਪੀ ਵੀ ਨਹੀਂ ਹੈ, ਆਨੰਦ ਜਿਹੀ ਆ ਗਿਆ ਜੀ। ਆਪਾਂ ਨੇ ਕੰਮ ਕੁੰਮ ਨਿਬੇੜ ਲਏ ਸਾਰੇ, ਹੁਣ ਖਾ ਪੀ ਲਿਆ ਮੈਗੀ ਮੁਗੀ, ਚਾਹ ਚੁੱਪ ਬਣਾ ਕੇ ਭਾਂਡੇ ਭੁੰਡੇ ਧੋ ਕੇ ਰੱਖਤੇ, ਕਿਉਂਕਿ ਮੀਂਹ ਪਹਿਲਾਂ ਵੀ ਆ ਲਿਆ ਇੱਕ ਵਾਰੀ, ਉਹ ਤਾਂ ਅਸੀਂ ਰੱਬ ਦੇ 2 ਘੰਟੇ ਦੀ ਮੁਹਲਤ ਲਈ ਸੀ ਕਿ 2 ਘੰਟੇ ਦੀ ਮੁਹਲਤ ਦੇ ਦਿਓ, ਨਹੀਂ ਅੱਜ ਦਾ ਵੀ ਪਲੈਨ ਜਾਣਾ ਤਾਂ ਖਰਾਬ। ਤਾਂ ਹੁਣ ਫਿਰ ਕਿਣੀ ਆ ਜੀ ਆ ਰਹੀ, ਫਿਰ ਰੱਬ ਨੇ ਇੱਕ ਵਾਰੀ ਦੇ ਦਿਆ, 15 ਮਿੰਟ ਰਹਿ ਗਏ ਤੁਹਾਡੇ ਕੋਲ, ਹੁਣ ਅਸੀਂ ਫਟਾਫਟ ਪਰਸੈਂਟ ਵੱਢ ਲਈਏ। ਮੇਰਾ ਬਾਬੂ ਹਰੀ ਹਰੀ ਬਾਬੂ ਵੀ ਆ ਗਈ ਹੈ, ਉਹ ਹਰੀ ਬਾਬੂ ਖੇਤੋਂ ਮੇ ਰੇ ਪਾ ਰਹਾ ਹੈ। ਗੁਲਸ਼ਨ ਵੀਰ ਜੀ ਹਮਰਾ ਹਰੀ ਬਾਬੂ ਉਸਤਾਦ ਜੀ ਆ ਗਿਆ ਮੇਰਾ, ਹਰੀ ਬਾਈ ਉਹ ਦੇਖ, ਹਰੀ ਬਾਈ ਹੱਥ ਮਾਰ ਰਿਹਾ ਪੂਰਾ, ਉਸਤਾਦ ਹੈ ਮੇਰਾ ਉਹ। ਕਣਕ ਵੱਢਣੀ ਸਿੱਖਣੀ ਮੈਂ, ਕਣਕ ਲਾਉਣੀ ਸਿੱਖਣੀ ਹਰੀ ਬਾਈ ਤੇ ਹੁਣ। ਚਲੋ ਗੁਲਸ਼ਨ ਵੀਰ ਜੀ ਆਪਾਂ ਫਟਾਫਟ ਵੱਢ ਦਵਾਂ, ਲਿਆ ਮੈਂ ਵੱਢਾਂ ਉਹ ਦੂਜੀ ਲੈ ਕੇ ਆਇਆ। ਉਹ ਨਹੀਂ ਨਹੀਂ ਗੁਲਸ਼ਨ ਵੀਰ ਜੀ ਤੁਸੀਂ ਰੈਸਟ ਕਰੋ, ਤੁਸੀਂ ਕਹਿੰਦੇ ਬਰਸੀਨ ਵੱਢ ਰਹੇ। ਅੱਜ ਦਾ ਸਾਡਾ ਦਿਨ
ਗੁਰੀ ਖਤਮ ਹੁੰ ਮਤਲਬ ਕਿ ਦਿਨ ਤਾਂ ਹਾਲੇ ਵਾਧੂ ਪਿਆ ਹੈ ਸਾਡਾ ਵਲੋਗ ਗੁਰੀ ਖਤਮ ਹੁੰਦਾ ਹੈ ਕੱਖ ਪਰਸੀਣ ਵੱਢ ਲਈ ਅਸੀਂ ਉਹ ਪਈ ਹੈ ਮੀਂਹ ਵੀ ਤਿਆਰ ਹੈ ਮੀਂਹ ਵੀ ਤਿਆਰ ਹੈ ਕਿਉਂਕਿ ਤੁਹਾਨੂੰ ਮੈਂ ਦੱਸਿਆ ਤਾਂ ਪਹਿਲਾਂ ਵੀ ਆ ਲਿਆ ਇੱਕ ਵਾਰੀ ਤੇਜ਼ ਵੀ ਰੱਬ ਦੇ ਮੁਹਲਤ ਲਈ ਦੋ ਘੰਟੇ ਦੀ ਚਲੀ ਹੁਣ ਸਾਡੇ ਭਾਈ ਹੁਣ ਸਾਡੇ ਕਰ ਰਹੇ ਸੀ ਵਲੋਗ ਦੀ ਐਂਡਿੰਗ ਜੇ ਵਲੋਗ ਵਧੀਆ ਲੱਗਿਆ ਤਾਂ ਕੁਛ ਨਾ ਕਰਿਓ ਬਸ ਦੇਖ ਲਿਓ ਹਾਂ ਕੁਛ ਨਾ ਕਰਿਓ ਬਸ ਦੇਖ ਲਿਓ ਜੇ ਅਗਲਾ ਵਲੋਗ ਦੇਖਣਾ ਬੇਸ਼ੱਕ ਨਾ ਸਬਸਕ੍ਰਾਈਬ ਕਰਿਓ ਚੈਨਲ ਪਰ ਜਾ ਕੇ ਦੇਖ ਲਿਓ ਪਤਾ ਨਹੀਂ ਹੁਣ ਕਦ ਨੂੰ ਆਉਣਾ ਤਾਂ ਟਾਈਮ ਦੀਆਂ ਗੱਲਾਂ ਹੈ ਨੈਕਸਟ ਸੰਡੇ ਟਰਾਈ ਕਰੂੰਗੇ ਜ਼ਰੂਰ ਜੇ ਉਸ ਤੋਂ ਪਹਿਲਾਂ ਬਣ ਜਾਵੇ ਤਾਂ ਬਹੁਤ ਵਧੀਆ ਹੈ ਹਾਂਜੀ ਹਾਂਜੀ ਤੋ ਕਹਿ ਰਿਹਾ ਤਾਂ ਅਸੀਂ ਚੱਲਦੇ ਚੰਗਾ ਬਾਏ ਬਾਏ ਖਿਆਲ ਰੱਖਿਓ ਸਾਰੇ ਆਪਣੇ ਧੰਨਵਾਦ ਵਲੋਗ ਦੇਖਣ ਲਈ ਚਲੋ।